जी ते गाइस किदां हो सारे वधिया आपां भी बहुत वधिया ते फाइनली अज गाइस अहीं जा रहे हैं इंटरनेशनल ट्रिप ते किथे पाकिस्तान करतारपुर कोरीडोर ते चलो तुहानू भी नाल लैके चलदे हैं ते तुहानू भी अज घुमाने हैं करतारपुर कोरीडोर ते आ दो बंदे जा रहे हैं एक महाजन साहब ते एक साडे मिक्की भी आ ते अज आपां फंक्शन करांगे इक है ना साडे नाल होर जा रहा उहने सानू उधरों ही मिलना हैगा ते चलदे हैं ते तुहानू भी घुमाने ते असीं भी हांजी ते गाइस फाइनली आपां हुण ओह रोड ते पै गए आ जिहड़ी सिद्धा सानू बॉर्डर लैके जाएगी इही है डेरा बाबा नानक तो बिलकुल नाल ही पैंदा पाकिस्तान दा बॉर्डर उधर साडे सारे डॉक्यूमेंट चेक होणगे हुण आ जाओ उत्थे जाके पता लगेगा सानू जान दिंदे कि नहीं जान दिंदे वैसे ते अपने डॉक्यूमेंट सारे पूरे है पर फिर भी उत्थे जाके ही देखदे हैं स्पेशल बॉर्डर वास्ते बनाई गई है रोड बहुत शानदार रोड हैगी है कि देख सकते हो पर कैमरे जो चीज़ नहीं पता लगती जो रियलिटी पता लगती है पर फिर भी व्यू भी काफ़ी वधिया आ रहा इत्थे साडे महान साहब ने पूरी एनका उनका ला लिया हुई हैं पूरी तैयार है बस पाकिस्तान सही बिल्कुल लागे पहुंच चुके हैं ते हुण इत्थे साडी चेकिंग होएगी चेक किया जाएगा साडे सारे प्रूफ वगैरह जिन्ने भी गए हैं ते फाइनली गाइस साडी थोड़ी बहुत चैकिंग उन्होंने सानू पूछा पासपोर्ट वगैरह बारे ते हुण अहीं फाइनली बॉर्डर दे अंदर एंटर करे एम्बेसी अंदर बॉर्डर अंदर नहीं ਅਸੀਂ ਅੰਬੈਸੀ ਦੇ ਅੰਦਰ ਐਂਟਰ ਕਰ ਰਹੇ ਹਾਂ ਪੁਲਿਸ ਵਾਲਿਆਂ ਸਾਨੂੰ ਫੇਰ ਰੋਕ ਲਿਆ ਹਾਂਜੀ ਸਰ ਚਾਰੋ ਕਨਫਰਮ ਹੈ ਦਿਓ ਯਾਰ ਚਾਰੋ ਦੋ ਆ ਗਈਆਂ ਜੀ ਦੋ ਆ ਗਈਆਂ ਜੀ ਕਹਾਂ ਦਾ ਅਪਲੋਡ ਸਰ ਅਦਰੋ ਅੰਮ੍ਰਿਤਸਰੋ ਅੰਮ੍ਰਿਤਸਰ ਹਾਂਜੀ ਪੜ੍ਹਾਈ ਕਰਦੇ ਹੋ ਹਾਂਜੀ ਸਰ ਸਟੂਡੈਂਟ ਹੈਗੇ ਜੀ ਸਰ ਕੌਣ ਸੀ ਹਾਂਜੀ ਕਿਸ ਚੀਜ਼ ਕਰਦੇ ਬੀ ਕੋਮ ਹੈਗੇ ਸਰ ਗ੍ਰੈਜੂਏਸ਼ਨ ਕਰਦੇ ਪਏ ਜੀ ਸਰ ਨਾ ਅੱਜ ਯੂਟਿਊਬ ਚਲਾਈਦਾ ਤੁਹਾਡੀ ਵੀਡੀਓ ਲਿਆਵਾਂਗੇ ਵਿੱਚ ऐसे साड़ी चेकिंग वगैरह हो रही है साड़ा जो भी वेटी है सी सबको पासपोर्ट है ना हाँ जी हाँ जी सर फाइनली गाइस साड़ी ईटीए वगैरह वा ते हुण फाइनली सानू एंट्री मिल गई है साड़े वैसे गेट खोल दिते गए है ते ਅਸੀਂ ਅੰਬੈਸੀ ਦੇ ਅੰਦਰ ਆ ਚੁੱਕੇ ਹਾਂ ਖੁਸ਼ੀ ਤੇ ਹੋ ਰਹੀ ਹੈ ਹੁਣ ਬਸ ਬਾਰਡਰ ਪਾਰ ਕਰਨ ਦੇ ਸਾਨੂੰ ਕਿਉਂ ਵੀ ਇਹ ਸਾਰਾ ਬਾਰਡਰ ਦਾ ਏਰੀਆ ਇੰਡੀਆ ਦੇ ਵਾਲੀ ਸਾਈਡ ਤੋਂ ਅੰਬੈਸੀ ਹੈ ਤੇ ਇੱਥੇ ਪਾਰਕਿੰਗ ਹੈਗੀ ਹੈ ਸਿਕਿਉਰਿਟੀ ਪ੍ਰੋਪਰ ਹੈ ਤੇ ਰਸਤੇ ਵੈਸੇ ਲੱਗ ਨਹੀਂ ਰਿਹਾ ਚਲੋ ਦੇਖਦੇ ਹਾਂ ਜਾ ਕੇ ਅੰਦਰ ਕੀ ਹੁੰਦਾ ਗਾਈਸ ਸਾਰਾ ਇਹੀ ਏਰੀਆ ਹੈਗਾ ਜੀ ਇਹ ਸਾਹਮਣੇ ਅੰਬੈਸੀ ਹੈ ਇਹ ਦੇਖੋ ਜੀ ਇੰਡੀਆ ਦਾ ਫਲੈਗ बहुत ही वधिया बनया दा सामने एक स्टैचूज वगैरह लगाए दे काफ़ी इन्होंने जो इधर के बारे चीज़ों के बारे दसते थानू इत्थे एक किसान का स्टैचू लगाया गया तो तुसीं वेख सकते हो बहुत वधिया सफाई सफुई बहुत वधिया हैगी है ग्रीनरी प्रॉपर हैगी है सामने बिल्कुल अंबैसी है किसी ने फोटो फोटो तो नहीं करानी इंडिया अंबैसी के बाहर चलो ऐ आके भी होंगी रहनी वैसे मान ली गई सी चैकिंग होनी है ये वैक्सीनेशन सर्टिफिकेट है तो पासपोर्ट है तो मान ली गई सेंटर है सानू उधरों एंट्री मिल चुकी है हम इतने साढ़े सारे प्रूफ चेक हो गए ਅੱਗੇ
ਐਕਸਰੇ 21 ਲਈ ਸਾਨੂੰ ਪੋਲੀਓ ਦੀ ਦਵਾਈ ਪਿਲਾ ਲੱਗੇ ਨੇ। गाइस आपां पोलियो की दवाई पीती है कि पाकिस्तान के पिछे पोलियो हो गया तो इस कारण सानू पोलियो की दवाई पहले जाने तो पहले पिलाई जाती है। तो यह तुम पिछे मेरे देख सकते हो पूरा सेंटर है जो इमीग्रेशन सेंटर है जिसे सारे प्रूफ वगैरह चैक होंगे इंडिया की तरफ तो इस तो बाद कॉफी पी रहे स्पैशल उन्होंने कॉफी दी थी वी आई पी भाई तुहानू नहीं दी आप भी कॉफी पीने तो महाजन साहब ने दूसरा कप ही ले लिया कोई पैसे नहीं गए थे तो सर तुम भी आ जाओ उन्हें पी के वेखते हैं तुम भी दस दे कॉफी किदा दी कॉफी वधिया खातरदारी पूरी हो रही है वी आई पी ट्रीटमेंट कह सकते सही गल है सही गल हाँ सही गल है ए तो चलो फिर चलते ही रहता है अगे बाकी कॉफी पी के चलते हैं तुम दिखाने हैं कि अगे की प्रोसेस फाइनली गाइस सानू है देखो इंडिया वालों स्टैंप लग चुकी है तो इतने असं एक फॉर्म फिल करना है ਇਹ ਫੋਮ ਫਿਲ ਕਰਨ ਤੋਂ ਬਾਅਦ ਸਾਡਾ ਅਗਲਾ ਪ੍ਰੋਸੈਸ ਹੋਏਗਾ ਅਤੇ ਫਾਈਨਲੀ ਗਾਈਜ਼ ਆਪਾਂ ਸਾਰਾ ਕੁਛ ਸਾਡਾ ਪ੍ਰੋਸੈਸ ਹੋ ਗਿਆ ਇੱਥੋਂ ਅਤੇ ਅੰਬੈਸੀ ਵਗੈਰਾ ਦਾ ਸਾਰਾ ਪ੍ਰੋਸੈਸ ਹੋ ਗਿਆ ਹੁਣ ਅਸੀਂ ਇਹ ਗੇਟ ਤੋਂ ਬਾਹਰ ਜਾਵਾਂਗੇ ਅਤੇ ਉਸ ਤੋਂ ਬਾਅਦ ਅਸੀਂ ਆਟੋ 'ਚ ਬਹਿ ਕੇ ਅਤੇ ਜੀਰੋ ਲਾਈਨ ਤੱਕ ਜਾਵਾਂਗੇ ਅਤੇ ਫਾਈਨਲੀ ਗਾਈਜ਼ ਸਾਡਾ ਫਸਟ ਇੰਟਰਨੈਸ਼ਨਲ ਸਾਲਮ ਆਟੋ ਕਰ ਲਿਆ ਅਸੀਂ 150 ਰੁਪਏ ਦਾ ਜਿਹੜਾ ਸਾਨੂੰ ਜੀਰੋ ਲਾਈਨ 'ਤੇ ਉਤਾਰ ਦੇਗਾ ਅਤੇ ਅਸੀਂ ਹੁਣ ਬਾਹਰ ਨਿਕਲ ਚੁੱਕੇ ਹਾਂ ਅਤੇ ਹੁਣ ਗੱਡੀ ਲੱਗੀ ਹੈ ਕਿ ਪੈਦਲ ਜਾਣਾ ਜੇ ਅਤੇ ਫਾਈਨਲੀ ਅਸੀਂ ਚੱਲ ਚੁੱਕੇ ਹਾਂ ਹੁਣ ਆਪਾਂ ਜਾ ਰਹੇ ਹਾਂ ਜੀਰੋ ਲਾਈਨ ਤੱਕ ਅਸੀਂ ਆ ਗੱਡੀ 'ਚ ਬੈਠ ਚੁੱਕੇ ਹਾਂ ਅਤੇ ਜੀਰੋ ਲਾਈਨ ਤੱਕ ਜਾਂਦੇ ਇੱਥੋਂ ਕੋਈ 200 ਮੀਟਰ ਦਾ ਕਹਿ ਰਿਹਾ ਅਤੇ ਉਸ ਤੋਂ ਬਾਅਦ ਜੀਰੋ ਲਾਈਨ ਕਰੋਸ ਕਰਦੇ ਹੀ ਆਪਾਂ ਪੈਰ ਰੱਖ ਲਾਂਗੇ ਪਾਕਿਸਤਾਨ ਦੀ ਧਰਤੀ 'ਤੇ ਬਹੁਤ ਵਧੀਆ ਫੀਲ ਹੋ ਰਿਹਾ ਫਸਟ ਸਾਡਾ ਇੰਟਰਨੈਸ਼ਨਲ ਟ੍ਰਿਪ ਹੈਗਾ ਜੇ ਅਤੇ ਆਟੋ 'ਤੇ ਇਹ ਵੀ ਇੱਕ ਅਲੱਗ ਐਕਸਪੀਰੀਅੰਸ ਹੈਗਾ ਯਾਰ ਆਟੋ ਨਹੀਂ ਕਹਿ ਸਕਦੇ ਗੋਲਫ ਕਾਰ ਹੈਗੀ ਹੈ ਕਿ ਨਹੀਂ ਭਾਜੀ ਰਿਚ ਪੀਪਲ ਗੋਲਫ ਕਾਰ ਅਤੇ ਬਹੁਤ ਹੀ ਵਧੀਆ ਬਣਾਇਆ ਹੈ ਇਹਨਾਂ ਨੇ ਸਾਰਾ ਅੰਬੈਸੀ ਦਾ ਸਾਫ਼ ਸਫਾਈ ਬਹੁਤ ਜ਼ਿਆਦਾ ਪ੍ਰੋਪਰ ਸਿਕਿਉਰਿਟੀ ਹੈਗੀ ਹੈ ਫਾਈਨਲੀ ਅਸੀਂ ਹੁਣ ਜੀਰੋ ਲਾਈਨ ਕਰੋਸ ਕਰਾਂਗੇ ਆਪਾਂ ਪਹੁੰਚ ਚੁੱਕੇ ਹਾਂ ਥੈਂਕ ਯੂ ਸਰ ਅਤੇ ਫਾਈਨਲੀ ਇਹੀ ਹੈ ਜੀਰੋ ਲਾਈਨ ਅਸੀਂ ਇੱਥੇ ਕਰੋਸ ਕਰਕੇ ਤੁਹਾਨੂੰ ਅਸੀਂ ਪਾਕਿਸਤਾਨ 'ਚ ਐਂਟਰ ਕਰਾਂਗੇ ਬੜੀ ਖੁਸ਼ੀ ਹੋ ਰਹੀ ਹੈ ਅਤੇ ਫਾਈਨਲੀ ਗਾਈਜ਼ ਫੋਟੋ ਸੈਸ਼ਨ ਤੋਂ ਬਾਅਦ ਹੁਣ ਅਸੀਂ ਫਾਈਨਲੀ ਇਹ ਰਹੀ ਜੀਰੋ ਲਾਈਨ ਅਤੇ ਜੀਰੋ ਲਾਈਨ ਹੈਗੀ ਜੇ ਅਤੇ ਬਸ ਇਹ ਰੱਖ ਦਿੱਤਾ ਪਾਕਿਸਤਾਨ ਦੀ ਧਰਤੀ 'ਤੇ ਅਸੀਂ ਪੈਰ ਹੁਣ ਮੈਂ ਕਰ ਲਿਆ ਪਾਰ ਹੁਣ ਬਾਰ ਬਾਰ ਨਹੀਂ ਆਉਣਾ ਇਹ ਸਭ ਸਟੋਰੀਆਂ ਦੇ ਗਏ ਸਟੋਰੀਆਂ ਬਣਾਈ ਜਾ ਰਹੇ ਆ ਅਤੇ ਫਾਈਨਲੀ ਅਸੀਂ ਐਂਟਰ ਕਰ ਚੁੱਕੇ ਹਾਂ ਪਾਕਿਸਤਾਨ ਦੇ ਵਿੱਚ ਬਹੁਤ ਹੀ ਸਾਨੂੰ ਵਧੀਆ ਫੀਲ ਹੋ ਰਿਹਾ ਇਹ ਕ੍ਰਿਸ਼ਨਾ ਜੀ ਇੱਥੇ ਸਟੋਰੀ ਮੇਕਰ ਉਹ ਰਹਿ ਗਿਆ ਸਾਡਾ ਇੰਡੀਆ ਤੇ ਇਹ ਰਿਹਾ ਸਾਡਾ ਪਾਕਿਸਤਾਨ ਨੈਟ ਚੱਲੇਗਾ ਇੱਥੇ ਚੱਲਦਾ ਪਿਆ ਮੈਂ ਸਟੋਰੀ ਬਣਾਈ ਮੈਂ ਸਾਰਾ ਕ੍ਰੋਸ ਤੇ ਨਾ ਤੁਸੀਂ ਇਹ ਤੱਕ ਤੇ ਇੱਥੇ ਵੀ ਹੁਣ ਸਾਡੇ ਪ੍ਰੂਫ ਵਗੈਰਾ ਜੋ ਵੀ ਹੈ ਸਾਡੀ ਚੈਕਿੰਗ ਵਗੈਰਾ ਹੋਏਗੀ ਸਰ ਅੱਗੇ ਬਹਿ ਸਕਦੇ ਕੀ ਨਾਮ ਹੈ ਸਰ ਤੁਹਾਡਾ ਬਸ਼ੀਰ ਨਾਮ ਹੈ ਠੀਕ ਹੈ ਸਰ ਬਹੁਤ ਵਧੀਆ ਲੱਗਾ ਤੁਹਾਨੂੰ ਅੱਗੇ ਸਰ ਆਇਓ ਯਾਰ ਬਾਈ ਉਹ ਤੁਸੀਂ ਸ਼ਰਮਾਉਂਦੇ ਬੜਾ ਵੇ ਆਪਣੇ ਘਰ ਆਈ ਕੌਣ ਸ਼ਰਮਾਉਂਦਾ ਹੈ ਸ਼ਰਮਾਉਂਦੇ ਕਿਉਂ ਹਨਾ ਵੀ ਭਾਜੀ ਸ਼ਰਮਾਣਾ ਨਹੀਂ ਨਾ ਚਾਹੀਦਾ ਭਾਜੀ ਭਾਜੀ ਨੂੰ ਜੁਗਤਾ ਲਾਉ ਮਾੜੀ ਜੀ ਫਿਰ ਕਹਿੰਦੇ ਬੂਟਾ ਗਾਣਾ ਕੱਢਦਾ ਕੋਈ ਬੂਟਾ ਮਿਲੇਗਾ ਤੇ ਅਸੀਂ ਹੁਣ ਪਾਕਿਸਤਾਨ ਕਾਰ ਦੇ ਵਿੱਚ ਬਹਿ ਚੁੱਕੇ ਹਾਂ ਕਾਰ ਨਹੀਂ ਮਤਲਬ ਇਹਦੇ 'ਚ ਬਹਿ ਚੁੱਕੇ ਹਾਂ ਤੇ ਅਸੀਂ ਹੁਣ ਜਾ ਰਹੇ ਅੱਗੇ ਜਾ ਰਹੇ ਸਰ ਇੱਧਰੋਂ ਆਪਾਂ ਹੁਣ ਅੰਬੈਸੀ ਤੱਕ ਕਿੰਨਾ ਹੈਗਾ ਰਸਤਾ 8 ਕਿਲੋਮੀਟਰ अपनी गड्डी चल पीजे असी हुण जा रहे हैं पाकिस्तान अंबैसी ते बहुत ही वधिया देखो सारा बॉर्डर एरिया जा रहे अगे सामने वेलकम टू पाकिस्तान का बोर्ड लगा है ਅੱਗੇ ਅੱਗੇ ਤੁਹਾਨੂੰ ਜੋ ਜੋ ਵੀ ਹੋਏਗਾ ਸਾਰਾ ਪ੍ਰੋਸੈਸ ਦੱਸੀ ਆਵਾਂਗਾ ਇੱਕ ਸਿਰਫ ਹੈ 2 ਸਟੈਂਪ ਇੱਕ ਪੋਲੀਓ ਦੀ ਸਟੈਂਪ ਲੱਗੀ ਜੇ ਅਤੇ ਇੱਕ ਇਮੀਗ੍ਰੇਸ਼ਨ ਦੀ ਸਟੈਂਪ ਲੱਗੀ ਆ ਅਤੇ
ਇੱਥੇ ਆਰਟੀਫਿਸ਼ੀਅਲ ਭਾਈ ਚੈੱਕ ਹੋਣੀ ਇੱਥੇ ਹੁਣ ਸਾਡੀ ਆਰਟੀਫਿਸ਼ੀਅਲ ਵਗੈਰਾ ਸਾਰੀ ਚੈਕਿੰਗ ਹੋਣੀ ਹੈ ਉਸ ਤੋਂ ਬਾਅਦ ਅਸੀਂ ਅੰਬੈਸੀ ਤੇ ਜਾਵਾਂਗੇ ਠੀਕ ਹੈ ਭਾਈ ਥੈਂਕ ਯੂ ਭਾਈ ਆਰਟੀਫਿਸ਼ੀਅਲ ਚੈੱਕ ਹੋਣੀ ਹੈ ਨਾ ਰਿਪੋਰਟ ਦਿਓ ਯਾਰ ਜਿਸ ਕੋ ਗਈ ਤੇਰੇ ਕੋ ਗਈ ਰਿਪੋਰਟ ਕਿਹਨੂੰ ਵਾਪਸ ਨਹੀਂ ਲਿਆ ਚਲੋ ਤੇ ਸਾਡੀ ਆਰਟੀਫਿਸ਼ੀਅਲ ਚੈੱਕ ਹੋਣੀ ਤੇ ਫਾਈਨਲੀ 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 ਅਸੀਂ ਪਾਕਿਸਤਾਨ ਅੰਬੈਸੀ ਚੋਂ ਐਂਟਰ ਕਰਾਂਗੇ ਸਾਡੇ ਕਰੋਨਾ ਵਗੈਰਾ ਦੀਆਂ ਜਿਹੜੀਆਂ ਰਿਪੋਰਟਾਂ ਸੀ ਉਹ ਸਾਡੀਆਂ ਚੈੱਕ ਹੋ ਚੁੱਕੀਆਂ ਹੁਣ ਇਸ ਸਵਾ ਮੈਨੂੰ ਲੱਗਦਾ ਕਿ ਹੁਣ ਕੋਈ ਚੈਕਿੰਗ ਨਹੀਂ ਹੋਏਗੀ ਇੱਧਰ ਹੀ ਇਹਨਾਂ ਨੂੰ ਪੂਰੀ ਚੈਕਿੰਗ ਕਰਨੀ ਅੱਛਾ ਹਜੇ ਦੁਬਾਰਾ ਅੰਬੈਸੀ ਚੈਕਿੰਗ ਤੇ ਹੋਣੀ ਹੈ ਜੇ ਪਾਕਿਸਤਾਨ ਅੰਬੈਸੀ ਚੈਕਿੰਗ ਹੋਣੀ ਹੁਣ ਆਪਾਂ ਕਰੰਸੀ ਐਕਸਚੇਂਜ ਕਰਾਵਾਂਗੇ ਯਾਰ ਦੇ 2000 ਲਵਾਂਗੇ ਤੇ ਪਹਾੜੀਆਂ ਬਹੁਤ ਸੁੰਦਰ ਮਹਿੰਗਾ ਕਸ਼ਮੀਰ ਆ ਗਿਆ ਤੇ ਇਹ ਸਾਰੇ ਕਾਊਂਟਰ ਹੈਗੇ ਆ ਕਰੰਸੀ ਐਕਸਚੇਂਜ ਸਾਰਾ ਕੁਛ ਨਹੀਂ ਨਹੀਂ ਇੰਨਾ ਵੀ ਨਹੀਂ ਚੱਕਰ ਸਹੀ ਗੱਲ ਹੈ ਤੇ ਬਿਲਕੁਲ ਸਹੀ ਗੱਲ ਕਹੀ ਤੇ ਹੈਗਾ ਜੇ ਕਰੰਸੀ ਐਕਸਚੇਂਜ ਦਾ ਰੇਟ ਹੈਗਾ ਸਹੀ ਗੱਲ ਹੈ ਨਹੀਂ ਤੁਸੀਂ ਬਲੌਗ ਹੀ ਆ ਜਾਗੇ ਕੋਈ ਗੱਲ ਨਹੀਂ ਇਹ ਵੀ ਗੱਲ ਸਹੀ ਹੈਗੀ ਇਹ ਜਿਹੜਾ 15 ਦਿਨ ਦਾ ਪ੍ਰੋਸੈਸ ਹੈ ਘੱਟ ਗਿਆ ਨਾ ਚਾਹੀਦਾ ਨਾ ਫਿਰ ਚਲੋ ਭਾਰਤ ਵੱਲੋਂ ਜਿਹਦੇ ਮਰਜ਼ੀ ਵੱਲੋਂ ਤੇ ਇੱਥੇ ਹੁਣ ਸਾਡਾ ਕਰੰਸੀ ਐਕਸਚੇਂਜ ਹੋਏਗਾ ਤੇ $20 ਤੁਸੀਂ ਆਪਣੇ ਵੀ ਲੈ ਕੇ ਆ ਸਕਦੇ ਹੋ ਜੇ ਨਹੀਂ ਲੈ ਕੇ ਆਏ ਤੇ ਇੱਥੇ ਤੁਹਾਨੂੰ ਐਕਸਚੇਂਜ ਹੋ ਜਾਣਗੇ ਕਰੰਸੀ ਵੀ ਐਕਸਚੇਂਜ ਕਰਾਵਾਂਗੇ ਤੇ ਡਾਲਰ ਹੀ ਗਿਫਟ ਦਾਂਗੇ ਕਿੱਧਰੋਂ ਗਏ ਭਾਜੀ ਤੁਸੀਂ ਭਾਜੀ ਕਿੱਧਰੋਂ ਗਏ ਤੁਸੀਂ ਅੱਛਾ ਜਿੱਥੇ ਬਜਰੰਗੀ ਭਾਈ ਜਾਂਦੀ ਸ਼ੂਟਿੰਗ ਹੋਈ ਸੀ ਨਾਰੋਵਲ ਡਿਸਟ੍ਰਿਕਟ ਹਾਂਜੀ ਹਾਂਜੀ ਮੈਂ ਦੇ ਦੇਣਾ ਪਹਿਲੇ ਇਹਨਾਂ ਦੀ ਕਰ ਦੋ ਐਕਸਚੇਂਜ ਦਾ 2000 ਕੀ ਕਰ ਦੋ ਸਰ ਤੂੰ ਲਿਖ ਕੇ ਦੇ ਨਾ ਡਬਲ ਹੋ ਗਏ ਤੇ ਭਾਜੀ ਨੇ ਕਿਹਾ ਆਪਣੇ ਯੂਟਿਊਬ ਦਾ ਚੈਨਲ ਦਾ ਨਾਂ ਲਿਖ ਦੋ ਭਾਈ ਸਬਸਕ੍ਰਾਈਬ ਕਰ ਦਿਓ ਜਰਾ ਲੈ ਬਸ ਠੀਕ ਹੈ ਇਹ ਵੀ ਗੱਲ ਸਹੀ ਇਹ ਵੀ ਗੱਲ ਸਹੀ ਤੁਹਾਡੀ ਤੇ ਆਪਾਂ ਮੇਰਾ ਵੀ ਕਰਿਓ ਜਰਾ 500 ਐਕਸਚੇਂਜ ਤੇ 500 ਰੁਪਏ ਮੈਂ ਐਕਸਚੇਂਜ ਕਰਾਇਆ ਦੇਖਦੇ ਕਿੰਨਾ ਮਿਲਦਾ 500 ਦਾ ਮੈਨੂੰ ਆਪਾਂ ਵੀ ਚੇਂਜ ਕਰਾਏ ਉਹਨਾਂ ਦਾ ਹੀ ਪਾਸਪੋਰਟ ਦਿਓ ਅੱਛਾ ਦਿਨੇ ਭਾਜੀ ਦਿਓ ਪਾਸਪੋਰਟ ਦਿਓ ਬੱਚਾ ਕਾਪੀ ਕਰ ਪਾਸਪੋਰਟ ਉਹ ਸਟੈਂਪ ਨਾਲ ਸਟੈਂਪ ਤੇ ਨਹੀਂ ਲੱਗੇਗੀ ਠੀਕ ਹੈ ਜੀ ਠੀਕ ਹੈ ਜੀ ਇਹੀ ਗੱਲ ਸਹੀ ਆ ਰੁਕ ਜਾ ਇੱਕ ਮਿੰਟ ਤੂੰ ਕਾਹਦੇ ਦਿੰਦਾ ਪਿਆ ਤੂੰ ਕਰਾਈ ਕਰੰਸੀ ਐਕਸਚੇਂਜ ਉਹਨੇ ਤੇ ਇੱਥੇ ਸਾਡੀ ਕਰੰਸੀ ਐਕਸਚੇਂਜ ਦੇਖਦੇ ਆ 500 ਤੇ ਸਾਨੂੰ ਕਿੰਨੇ ਮਿਲਦੇ ਆ ਸਿੱਕੇ ਵੀ ਮਿਲਨੇ ਭਾਜੀ ਨਾਲ ਤੈਨੂੰ ਮਿਲਨੇ ਨੇ ਫੜਾ ਮੈਂ ਨਹੀਂ ਦਿੰਦਾ ਤੈਨੂੰ 837 ਤੇ ਆ ਪਾਸਪੋਰਟ ਆਪਣਾ ਤੇ ਆ ਕਰੰਸੀ ਐਕਸਚੇਂਜ ਹੋ ਰਹੀ ਹੈ ਸਾਡੀ ਕਿੰਨੇ ਮਿਲੇ ਭਾਜੀ 930 ਇਹ ਦੇਖੋ 500 ਰੁਪਇਆ ਮੈਂ ਬਦਲਾਇਆ ਤੇ ਮੈਨੂੰ 930 ਮਿਲ ਚੁੱਕੇ ਆ ਸਾਰੀ ਪਾਕਿਸਤਾਨ ਕਰੰਸੀ ਹਾਂਜੀ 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 ਪ੍ਰਿੰਸ ਪੂਰੀ ਵਲੌਗਸ ਹਾਂਜੀ ਭਾਜੀ ਸਭ ਤੋਂ ਉੱਪਰ ਵਾਲਾ ਚੈਨਲ ਜੇ ਭਾਜੀ ਹੈਲੋ ਜੀ ਇਹ ਭਾਜੀ ਨੇ ਕਰਤਾ ਜੇ ਚੈਨਲ ਸਬਸਕ੍ਰਾਈਬ ਬਹੁਤ ਬਹੁਤ ਥੈਂਕਸ ਭਾਈ ਬਹੁਤ ਬਹੁਤ ਥੈਂਕਸ ਤੁਹਾਡਾ ਨਾਮ ਕੀ ਹੈ ਭਾਜੀ ਠੀਕ ਹੈ ਭਾਜੀ ਜੱਟਨ ਜੂਲੀਟ ਵਾਲਾ ਨੇ ਕਹਿ ਦੀ ਇਹ ਸਾਡੇ $20 ਸਾਡੀ ਜਿਹੜੀ ਫੀਸ ਹੈ ਇਹ ਲੱਗਣੀ ਹੈ ਤੁਸੀਂ ਆਪਣੇ ਇੰਡੀਆ ਵਾਲੀ ਸਾਈਡ ਤੋਂ ਵੀ ਲਿਆ ਸਕਦੇ ਹੋ ਜੇ ਨਹੀਂ ਲਿਆਉਣੀ ਤਾਂ ਇੱਧਰੋਂ ਵੀ ਤੁਸੀਂ ਲੈ ਸਕਦੇ ਹੋ ਅਤੇ ਚਲੋ ਅੱਗੇ ਚੱਲਦੇ ਹਾਂ ਤੁਹਾਨੂੰ ਦਿਖਾਉਂਦੇ ਪ੍ਰੋਸੈਸ ਇੱਥੇ ਹੁਣ ਸਾਡੀ ਫੀਸ ਲੱਗੇਗੀ $20 ਨਹੀਂ ਚੱਲੇਗਾ ਕਿਉਂ ਅਤੇ ਗਾਈ ਸਾਹਿਬ $20 ਦੇਣ ਤੋਂ ਬਾਅਦ ਹੁਣ ਸਾਨੂੰ ਰਸੀਦ ਮਿਲ ਰਹੀ ਹੈ ਸਰ ਤੁਹਾਨੂੰ ਸਰ ਤੁਹਾਡਾ ਨਾਮ ਕੀ ਠੀਕ ਹੈ ਸਰ ਥੈਂਕ ਯੂ ਸਰ ਅਤੇ ਫਾਈਨਲੀ ਸਾਰਾ ਕੁਛ ਹੋ ਗਿਆ
ਇੱਥੇ ਇੱਕ ਸਟੈਂਪ ਲੱਗੀ ਹੈ ਨੈਸ਼ਨਲ ਬੈਂਕ ਆਫ ਪਾਕਿਸਤਾਨ ਤੁਸੀਂ ਦੇਖ ਸਕਦੇ ਹੋ ਜਿੱਥੇ ਅਸੀਂ ਡੋਲਰ ਜਮ੍ਹਾਂ ਕਰਾਏ ਅਤੇ ਹੁਣ ਇੱਥੇ ਅਸੀਂ ਅੰਬੈਸੀ 'ਚ ਐਂਟਰ ਕਰਨਾ ਜੇ ਅਤੇ ਇਹ ਦੇਖੋ ਨੈਸ਼ਨਲ ਬੈਂਕ ਅਤੇ ਫਾਈਨਲੀ ਸਾਹਮਣੇ ਹੈਗਾ ਜੇ ਅੰਬੈਸੀ ਪਾਕਿਸਤਾਨ ਦੀ ਜਿੱਥੇ ਅਸੀਂ ਹੁਣ ਐਂਟਰ ਕਰਨਾ ਜੇ ਅਤੇ ਇਹ ਕਾਊਂਟਰ ਹੈਗੇ ਸੀ ਜਿੱਥੇ ਆਪਾਂ ਡੋਲਰ ਵਗੈਰਾ ਐਕਸਚੇਂਜ ਵਗੈਰਾ ਕਰਵਾਉਣੇ ਆ ਅਤੇ ਗਾਈਸ ਮੈਂ ਤੁਹਾਨੂੰ ਰਿਕਮੈਂਡ ਕਰਾਂਗਾ ਅਤੇ ਤੁਸੀਂ ਡੋਲਰ ਇੱਥੋਂ ਆ ਕੇ ਹੀ ਲੈਣਾ ਕਿਉਂਕਿ ਇੱਥੇ ਆ ਕੇ ਲੈਣਾ ਡੋਲਰ ਕਿਉਂਕਿ ਇੱਥੇ ਆ ਕੇ ਉਹ ਕੋਈ ਨਾ ਕੋਈ ਥੋੜ੍ਹਾ ਬਹੁਤਾ ਪੰਗਾ ਪਾ ਦਿੰਦੇ ਆ ਕਿ ਤੁਹਾਡਾ ਡੋਲਰ ਨਹੀਂ ਸਾਫ਼ ਹੈਗਾ ਮੇਰੇ ਨਾਲ ਵੀ ਆਈ ਗੱਲ ਹੋਈ ਸੀ ਪਰ ਮੈਂ ਫਿਰ ਵੀ ਰਿਕੁਐਸਟ ਕੀਤੀ ਅਤੇ ਉਹ ਮੰਗੇ ਐਂਟਰ ਕਰਨ ਲੱਗੇ ਹਾਂ ਹੈਗੀ ਜੇ ਪਾਕਿਸਤਾਨ ਦੀ ਅੰਬੈਸੀ ਅੱਛਾ ਅਤੇ ਇਹ ਦੇਖ ਲਓ ਇਕੱਲੇ ਇਕੱਲੇ ਫੋਟੋਆਂ ਖਿੱਚ ਲੈਂਦੇ ਆ ਬੁਲਾਉਂਦੇ ਹੀ ਨਹੀਂ ਭਰਾ ਤਿੰਨ ਬੰਦੇ ਮੈਂ ਵਲੋਗ 'ਚ ਤੁਹਾਨੂੰ ਸਾਰਿਆਂ ਨੂੰ ਕੱਟ ਦੇਣਾ ਜੇ ਮੇਰੀ ਫੋਟੋ ਉਹਨਾਂ ਦੀ ਖਿੱਚੀ ਅਤੇ ਇਹ ਸਾਡੀ ਹੁਣ ਫੋਟੋਗ੍ਰਾਫੀ ਹੋ ਰਹੀ ਹੈ ਪਾਕਿਸਤਾਨ ਪਿੱਛੇ ਛੱਡ ਦੋ ਅੱਗੇ ਹੈਗਾ ਸਰ ਤੁਹਾਡਾ ਨਾਮ ਠੀਕ ਹੈ ਇੱਥੇ ਹੁਣ ਸਾਡੀ ਸਰ ਸਾਰੀ ਚੈਕਿੰਗ ਹੋਈ ਹਾਂਜੀ ਸਰ ਚਿਰਾਗਪੁਰੀ ਨਹੀਂ ਸਰ ਮੈਂ ਉਹਨਾਂ ਦੇ ਪਰਿਵਾਰ 'ਚ ਨਹੀਂ ਹੈਗਾ ਵੈਸੇ ਮੇਰੀ ਕਾਸਟ ਸਰ ਪੂਰੀ ਹੈਗੀ ਹੈ ਹਾਂਜੀ ਸਰ ਅੰਮ੍ਰਿਤਸਰ ਤੋਂ ਆਏ ਜੀ ਥੈਂਕ ਯੂ ਸਰ ਥੈਂਕ ਯੂ ਸਰ ਫਿਰ ਕਹਿੰਦੇ ਬੂਟਾ ਗਾਲਾ ਕੱਢਦਾ ਸਹੀ ਗੱਲ ਹੈ ਨਾ ਸਹੀ ਗੱਲ ਹੈ ਸਹੀ ਗੱਲ ਫਾਈਨਲੀ ਗਾਈ ਸਾਨੂੰ ਇਹ ਯਾਤਰੀ ਕਾਰਡ ਮਿਲ ਚੁੱਕਾ ਹੁਣ ਅਸੀਂ ਇਹ ਡਾਲਾਂਗੇ ਅਤੇ ਅੱਗੇ ਚੱਲਾਂਗੇ ਸਿਰ ਵੀ ਰੱਖਦਾ ਸੀ ਸਾਡਾ ਬੰਦਾ ਪਾਕਿਸਤਾਨ 'ਚ ਐਂਟਰ ਹੋਣ ਤੋਂ ਪਹਿਲੇ ਜਲੀਲ ਹੋ ਗਿਆ ਜੇ ਭਾਜੀ ਤੁਹਾਡਾ ਨਾਮ ਕੀ ਹੈਗਾ ਜੀ ਮੇਰਾ ਨਾਮ ਤੌਸੀਫ ਠੀਕ ਹੈ ਕਿੱਥੇ ਰਹਿਣ ਵਾਲੇ ਸਰ ਜੀ ਮੈਂ ਪਾਕਿਸਤਾਨ ਦਾ ਨਹੀਂ ਪਾਕਿਸਤਾਨ ਕਿਹੜੀ ਜਗ੍ਹਾ ਗੁਜਰਾਲਾ ਠੀਕ ਹੈ ਜਾਣ ਦੋ ਅੱਗੇ ਮੈਨੂੰ ਮਿਹਰਬਾਨੀ ਗੁੱਸਾ ਨਾ ਕਰੀ ਸਿਰਫ ਮਹਿਸੂਸ ਕਰ ਗੁੱਸਾ ਨੀ ਕਰਨਾ ਜਾਊਗਾ ਕਿਤੇ ਇੱਥੇ ਰਹਿ ਜਾਊਗਾ ਉਹ ਗੱਡੀ ਜਿਹੜੀ ਨਾ ਗੱਡੀ ਹਾਂਜੀ ਹਾਂਜੀ ਲੈ ਕੇ ਜਾਂਦੀ ਆ ਠੀਕ ਹੈ ਪਤਲੀ ਮੈਂ ਕਹਿੰਦਾ ਬਹੁਤ ਜ਼ਿਆਦਾ ਲੜਾਉਂਦੀ ਹੈ